बुरा हाल हो गया भैया। ये तू सारिया का होया, तेरा की होया नहीं। पंजाब तू हरेक नाल मुसीबत च खड़दा रहा, तेरे नाल कोई क्यों खलोया नहीं। कि जो आउंदा साहब पानी उदो राजस्थान हरियाणा बन अपने वल खोल ले गए। तो तेनू सच दसीए पंजाब सियां तेरिया जड़ां चा झूठे लीडर बह गए, लंडू लीडर बह गए। हाँ जी, वेलकम टू न्यू वीडियो। तो सारे प्यार भरी सत श्री अकाल। तो पंजाब के हालात तुहानू पता ही ने किवें चल रहे ने, है ना। तो अज आ गई तरीक 13 जुलाई। तो अज तो दो दिन हो गए शायद। साडा इत्थे नेड़े मूणक पिंड 10 किलोमीटर है ना, उत्थे टुट गया बन्ना। तो वह टुटिया हरियाणे वाली साइड, उत्थे जावांगे देखांगे की हालात बने हुए ने, है ना। पानी ही पानी हो रहा, तुहानू पता पंजाब के हालात यार। घंट घंट जी गल्लां करांगे जिहड़े कि पंजाब के हालात चल रहे ने उन्हां उपर। तां देखियो वीडियो नूं, है ना। बाकी आ सवेर का माहौल, मॉर्निंग वॉक कर रहा सीगा मैं। तो मैं क्या तुरना फिरना चंगा गा, तो हरेक नाल मुसीबत च खड़ना भी चंगा। ये बाकी स्टेटां वाले थोनों पता कित्थे खड़दे ने। पंजाब जदों जी करदा मूँह चक के हरेक नाल खड़दा, है ना। कोई केरला हो गया, कोई कित भी हो गया, कोई तालिबान का देश हो गया, कित भी हो गया, हरेक थाते जाते यार अपने वाले। पर पंजाब नाल पता नहीं की चक्कर आ, किस्मत ते माड़ी हैगी, है ना। तुहानू पता है पहला लीडर खा गए पंजाब नू, तां ही खाई जांदे आ यार ये। कदे कोई खा गया, कदे पंजाब दी किस्मत आ माड़ी, ते पर अपनी नहीं हो सकती। तां करके सहायता करो, तां अज वी आपां वी चलदे आ जे उत्थे मदद करन दा मौका मिलिया। जिहड़ी वीडियो मैं इदू बाद ऐड करन लग्गिया उह हैगी आ पातड़ां दी। कल असीं गए सी पातड़ां, मूणक तों थोड़ा जिहा ही आ, 10-15 किलोमीटर ला लो। ते उत्थे वी यार पाणी आ जिहड़ा आ नहर दिखाई है ना मैं वीडियो च, ये उत्थे जाके ही रलदी आ मूणक जाके, मतलब जिथे अपना बन्न टुटिया मकरौड साहिब आ। तां ये भी पूरी ही चल रही सी, मतलब फुल बटा फुल, क्योंकि ये फुल तां भरी हैगी। पटियाले च पानी आउट ऑफ कंट्रोल हो गया सीगा। तो पहला एवें भी जे इत्थी दब जे कम, तो उन्होंने खोलते गेट आ, तो फिर पानी अगे आ गया। जेडे पिंड हूँ फिरते हैं नाव बदलर, तो जे मूणक वाला घग्गर साडे वाली साइडों टुटे, है ना, तो सब तो पहला आह पिंड उपर मार पेगी, है ना। तो जोड़ा पहला फलड आई सी उदों भी और पूरी ही पानी हो गया सी, लगभग घर सारे च पानी ही सीगा। खड़े अपना घग्गर दरिया के उपर, आ देखो इधर साढ़े पिंड ने, है ना, मूणक वाली साइड इधर लग रही ने बेबे और काम करना लग रही ने। देखो बाकी इधरों टुटे से बनो है क्या सामने, इधर भी नाल वाले खेतों का जमीन मरा हाल ही हो जाऊगा ना, कोठे कोठे तक पानी आ जाऊगा, आराम नाल आ जाऊगा। इधर देखो यार तेड़ा आ लग रही ने, है ना, भरन लग रही है, मतलब मिट्टी टुटने वाला ही आ लगभग। बाकी लग रहे ने बोरिया वो करना, आ देखो गई लगभग मिट्टी, जे मीह आ गया फिर तो जमी खुर जू क्यों है। आता हैगी है जी अपनी पंजाब वाली साइड जिथे मैं फिर रहा इस टाइम। तो हूँ आप चलोंगे दूजी साइड हरियाणी वाली साइड, तो उत्थे देखते हैं की हाल बन रहे ने, है ना। तो आ जोड़े खंबे खुंबे ने तो लुक जाते हैं जो भी इतों टुटता आंदा है। जिन्हों यार टेंशन आ गई डंगर की सारे कासे, है ना, देखो हरा कट्ठी लेके जा लग रहे कई कई दिन डंगर पशुआ का, मतलब इधर भी बाई सारे पासे भी एक बार जी निबड़ जे कम कि डंगर ना भुखे बन। देखो ये भी इंसान ही है, तो बाकी कई तो कद्दू भी करने वाले पे थे उन्होंने पिछे छड़ते भी की पता कदों वो हो जाए, है ना। बाकी आ सामने की सड़क अपने टहाने वाली, आ देखो भाई सारे पासे बुरा हाल हैगा। आ देखो कट्ठ बहुत हो रहे, पिंड आई जाते सेवा करो आगे जिन्हें भी कर सकते हैं मेरे वीर भरा ने नौजवान ने, जिथे भी सू नेड़े लगता उत्थे उत्थे। आ देखो बाणा च भी पानी बढ़ रहा बई चरिया च, आ
ਬਈਆ ਦੇਖ ਲੋ ਜੀਰੀਆਂ ਡੁੱਬੀਆਂ ਪਈਆਂ ਨੇਗੀਆਂ ਲੋਕਾਂ ਦੀਆਂ ਬੁਰਾ ਹਾਲ ਹੋ ਰਿਹਾ ਬਈਆ ਦੇਖੋ ਸਾਹਮਣੇ ਤੁਹਾਨੂੰ ਦਿਖੇ ਰਿਹਾ ਸਾਰਾ ਕੁਛ ਤੇ ਜਿੰਨੇ ਵੀ ਮੇਰੇ ਵੀਰ ਭਰਾ ਨੇ ਮਦਦ ਕਰੋ ਆ ਕੇ ਯਾਰ ਜਿੱਥੇ ਜਿੱਥੇ ਤੁਹਾਨੂੰ ਨੇੜੇ ਲੱਗਦਾ ਹੈਗਾ ਪਾਣੀ ਆਹ ਦੇਖੋ ਬਈ ਸਾਹਮਣੇ ਪੌਦ ਪੂਰਤੀ ਸਾਰੀ ਉਹ ਕਰਕੀ ਹੈ ਬਈ ਲੋਕਾਂ ਨੇ ਜੀਰੀਆਂ ਲਾ ਤਾਂ ਲੱਗੀਆਂ ਬਸ ਲਾਈਟ ਵੀ ਬੇਕਦਰ ਹੀ ਹੋ ਰਹੀ ਹੈ ਬਸ ਬਈ ਦੇਖੋ ਬਈ ਤੁਹਾਡੇ ਸਾਹਮਣੇ ਬੁਰਾ ਹਾਲ ਆ ਹਨਾ ਉਹੀ ਜੱਟ ਜੱਟ ਕਰੀ ਜਾਂਦੇ ਹੋਗੇ ਤੁਸੀਂ ਕਹਿੰਦੇ ਪੈਸਾ ਬਹੁਤ ਆ ਜੱਟਾਂ ਕੋਲ ਬਾਹਰ ਜਾਂਦੇ ਨੇ ਆਹ ਦੇਖ ਲਓ ਤੁਹਾਡੇ ਸਾਹਮਣੇ ਆ ਯਾਰ ਕਿੰਨਾ ਬੁਰਾ ਹਾਲ ਆ ਹਨਾ ਇਹਦੇ ਪੈਰ ਧਰ ਕੇ ਦੇਖੀਏ ਫਿਰ ਦੇਖੋ ਹਲਵੇ ਤਾਂ ਟੁੱਟਿਆ ਵੀ ਨਹੀਂ ਇਹਦਾ ਟੁੱਟੇ ਤੋਂ ਪਰਾਂ ਆ ਮਤਲਬ ਪਾਣੀ ਆਹ ਦੇਖੋ ਯਾਰ ਗਈਆਂ ਜੀਰੀਆਂ ਲਗਭਗ ਆ ਦੇਖ ਲਓ ਬੁਰਾ ਹਾਲ ਹੋਇਆ ਪਿਆਗਾ ਬੁਰਾ ਹਾਲ ਬਈ ਆਪਾਂ ਖੜੇ ਇਸ ਟਾਈਮ ਹਰਿਆਣੇ ਵਾਲੀ ਸਾਈਡ ਆ ਅਤੇ ਆਹ ਪਾਣੀ ਉੱਧਰ ਹੋਇਆ ਸਾਰਾ ਜਿੱਧਰ ਟੁੱਟਿਆ ਗਾ ਬੰਨ ਮਤਲਬ ਮਕਰੋੜ ਸਾਹਿਬ ਕਹਿਣੀ ਆ ਇੱਧਰ ਅੱਗੇ ਨਾ ਹਰਿਆਣਾ ਰਹਿ ਜਾਂਦਾ ਅਤੇ ਇੱਧਰ ਦੇਖੋ ਪਾਣੀ ਬੰਨਾ ਹੈ ਨਾ ਅਜੀਰੀਆਂ ਜੂਰੀਆਂ ਸਾਰੀਆਂ ਡੁੱਬ ਗਈਆਂ ਸਾ ਦੀਵਾਰੋਂ ਲੱਗਣਗੀਆਂ ਹੈ ਨਾ ਸਾਰੀਆਂ ਪੌਦ ਪੂਦ ਵੀ ਡੁੱਬ ਗਈ ਅੱਧਿਆਂ ਨੇ ਤਾਂ ਲਾਈ ਵੀ ਨਹੀਂ ਸੀਗੀ ਵੀ ਪਤੀ ਸੀਗਾ ਬਾਕੀ ਇੱਧਰ ਦੇਖੋ ਪਾਣੀ ਹੀ ਪਾਣੀ ਹੋ ਰਿਹਾ ਲਗਭਗ ਪੂਰਾ ਬਾਕੀ ਇੱਧਰ ਹਾਲ ਡੁੱਬ ਰਹੇ ਨੇ ਦੇਖੋ ਉਹ ਸਾਹਮਣੇ ਹੈ ਨਾ ਅਤੇ ਆਹ ਸਾਹਮਣੇ ਹੈਗਾ ਘੱਗਰ ਅਤੇ ਜੇ ਇੱਥੇ ਥੋੜ੍ਹਾ ਬਹੁਤਾ ਹੋਰ ਟੁੱਟ ਗਿਆ ਇੱਧਰ ਤਾਂ ਫਿਰ ਜਮੀ ਉਹ ਹੋਜੂਗਾ ਹੋਏਗੀ ਲਗਭਗ ਯਾਰ ਮਾਰ ਸਾਰੇ ਪਾਸੇ ਹੈ ਨਾ ਅਤੇ ਹੋਰਾਂ ਪਿੰਡਾਂ 'ਚ ਜਾਊਗਾ ਅੱਗੇ ਜਾ ਕੇ ਦਿਖਾਉਂਦੇ ਤੈਨੂੰ ਪਾਣੀ ਇੱਧਰ ਮੇਰੇ ਪਿੱਛੇ ਦੇਖੋ ਮੱਕੀ ਹੈ ਸਾਰੀ ਉੱਧਰ ਚਾਰ ਵਾਲੀ ਅਤੇ ਪੈ ਗਿਆ ਚਾਰ ਦੇਖੋ ਬਈ ਬੁਰਾ ਹੀਲਾ ਯਾਰ ਆਹ ਦੇਖੋ ਉਹਨੇ ਪਾਸੇ ਪਾਣੀ ਪਾਣੀ ਹੋਇਆ ਪਿਆ ਗਾ ਚੜ੍ਹਨ ਵਾਲਾ ਹੋ ਰਿਹਾ ਬਈ ਪਾਣੀ ਹੈ ਜਿਹੜਾ ਬਣਨਾ 'ਚ ਇਹ ਸੜਕ 'ਤੇ ਵੀ ਚੜ੍ਹਨ ਵਾਲਾ ਹੋ ਰਿਹਾ ਗਾ ਕੱਲ੍ਹ ਤੱਕਰ ਚੜ੍ਹ ਜੂਗਾ ਨੀਚੋਂ ਜਿਹੜੀ ਪਾਈਪ ਦਿੱਤੀ ਗਈ ਉੱਧਰੋਂ ਆਉਂਦਾ ਵਾ ਬਾਕੀ ਤੁਸੀਂ ਦੇਖਿਆ ਹੋਣਾ ਕਈ ਕ੍ਰੀਏਟਰ ਨੇ ਜਿਹੜੇ ਇੰਸਟਾਗ੍ਰਾਮ ਦੇ ਫੇਸਬੁੱਕ ਦੇ ਅਤੇ ਨਾ ਸਨੈਪਚੈਟ 'ਤੇ ਲਾ ਲਓ ਗਾਣੇ ਲਾ ਲਾ ਵੀਡੀਓ ਪਾਉਂਦੇ ਨੇ ਹੈ ਨਾ ਅਤੇ ਉਹ ਗਾਣੇ ਵੀ ਦੂਜੇ ਲਾਉਂਦੇ ਆ ਨਜ਼ਾਰੇ ਵਾਲੀਆਂ ਰਿੰਗਟੋਨਾਂ 'ਚ ਲਾਈ ਜਾਂਦੇ ਹੈਗੇ ਜਿਵੇਂ ਆਡੀਓ ਇੰਨੀ ਚੱਲ ਰਹੀ ਹੁੰਦੀ ਆ ਆਹ ਇੱਕ ਹੁਣ ਉਹ ਚੱਲ ਰਹੀ ਹੈਗੀ ਮੋਟਰ ਬੰਦ ਕਰਦੇ ਹੈ ਨਾ ਐਵੇਂ ਵਾਲੀ ਤਾਂ ਕਈਆਂ ਨੂੰ ਮਜ਼ਾਕ ਸੁੱਜਦਾ ਗਾ ਕਈਆਂ ਨੂੰ ਮਜ਼ਾਕ ਸੁੱਜ ਰਿਹਾ ਹਲੇ ਵੀ ਬਾਕੀ ਇੱਧਰ ਦੇਖ ਲਓ ਪਾਣੀ ਸੜਕ 'ਤੇ ਪਾਣੀ ਆ ਵੀ ਰਿਹਾ ਹੈਗਾ ਦੇਖ ਲਓ ਯਾਰ ਟੱਪ ਗਿਆ ਲਗਭਗ ਅਤੇ ਜਿੱਧਰ ਅਸੀਂ ਜਾ ਰਹੇ ਹਾਂਗੇ ਹੁਣ ਮਕਰੋੜ ਸਾਹਿਬ ਵਾਲੀ ਸਾਈਡ ਅਤੇ ਉੱਧਰ ਇੱਧਰ ਵੀ ਜ਼ਿਆਦਾ ਪਾਣੀ ਹੈਗਾ ਉੱਧਰ ਹੀ ਪਾੜ ਖੋਲਿਆ ਅਤੇ ਉੱਧਰੋਂ ਹੀ ਇੱਧਰ ਆਇਆ ਗਾ ਆਹ ਦੇਖੋ ਪਈਆਂ ਲੁਕ ਗਈਆਂ ਹੈ ਨਾ ਆਹ ਤਵੀਆਂ ਤਵੀਆਂ ਸੁਹਾਗੇ ਸਾਰਾ ਕੁਛ ਆ ਮੁੱਦੇ ਮਾਰੇ ਪੈਂਦੇ ਨੇ ਪਾਣੀ ਨੇ ਅੱਗ ਰੋਕੀ ਜਾ ਸਕਦੀ ਹੈ ਪਾਣੀ ਨਹੀਂ ਰੋਕਿਆ ਜਾ ਸਕਦਾ ਹੈ ਨਾ ਬਾਕੀ ਜੇ ਪਹਿਲੀ ਪ੍ਰਬੰਧ ਕਰ ਲਏ ਸਰਕਾਰ ਤਾਂ 50% ਫਰਕ ਪੈ ਜੇ ਹਰੇਕ ਚੀਜ਼ ਦਾ ਪਰ ਨਾ ਤੁਹਾਡੇ ਸਾਹਮਣੇ ਹੀ ਆ ਹੁਣ ਆਪਣਾ ਬਲੌਗ ਕੋਈ ਲਾਈਕ ਨਾ ਕਰਿਓ ਕਮੈਂਟ ਨਾ ਕਰਿਓ ਸ਼ੇਅਰ ਜ਼ਰੂਰ ਕਰਦੀ ਹੋ ਬਸ ਇਕੱਲਾ ਸ਼ੇਅਰ ਕਰਦੀ ਹੋ ਕਿਉਂਕਿ ਮੈਂ ਨਹੀਂ ਕਹਿੰਦਾ ਵੀ ਇਹ ਕਿਸੇ ਨੂੰ ਚੰਗਾ ਲੱਗੇ ਕਿਉਂਕਿ ਇਹ ਤਬਾਹੀ ਆ ਯਾਰ ਪੰਜਾਬ ਦੀ ਹੋ ਗਈ ਹਰਿਆਣੇ ਦੀ ਵੀ ਹੋ ਗਈ ਲਗਭਗ ਹੁਣ ਤਾਂ ਇੱਧਰ ਦੇਖ ਲਓ ਅਤੇ ਆਪਣਾ ਕੋਈ ਮਕਸਦ ਇਹ ਨਹੀਂ ਗਾ ਵੀ ਲਾਈਕ ਕਮੈਂਟਾਂ ਵਾਲਾ ਪੈਸੇ ਬਣਾਉਣਾ ਹੈ ਨਾ ਅਤੇ ਆਪਾਂ ਨੂੰ ਤਾਂ ਪਤਾ ਹੈਗਾ ਕਿ ਆਪਾਂ ਨੂੰ ਤਾਂ ਪਤਾ ਹੈਗਾ ਜਿਹੜੀ ਜ਼ਿੰਦਗੀ ਆਪਾਂ ਹੰਡਾਉਂਦੇ ਹਾਂਗੇ ਉਹਦਾ ਆਪਾਂ ਨੂੰ ਪਤਾ ਹੈਗਾ ਵੀ ਕਿਹੋ ਜਿਹੀ ਆ ਤਾਂ ਆਪਾਂ ਗਰਾਊਂਡ ਰਿਐਲਿਟੀ ਵਾਲੇ ਬੰਦੇ ਆਂਗੇ ਵੀ ਇੱਥੇ ਪਤਾ ਹੈਗਾ ਆਪਾਂ ਨੂੰ ਜਿਵੇਂ ਆਹ ਦੇਖ ਲਓ ਪਾਣੀ ਦੇਖੋ ਬਈ ਟੱਪ ਗਿਆ ਸੜਕਾਂ ਪਾਣੀ ਇੱਧਰ ਸਾਹਮਣੇ ਰਹਿ ਜਾਂਦਾ ਜੀ ਟਹਾਣਾ ਇੱਧਰ ਆਪਣਾ ਮੂਨਕਾ ਮਤਲਬ ਸਾਡੇ ਪਿੰਡ ਰਹਿ ਜਾਂਦੇ ਨੇ ਲਹਿਰਾ ਕਾਕਾ ਰਹਿ ਜਾਂਦਾ ਹੈ ਨਾ ਇੱਧਰ ਅਤੇ ਪਾਣੀ ਦੇਖੋ ਆਉਣ ਲੱਗ ਰਿਹਾ ਹੈਗਾ ਹਲੇ ਵੀ ਮਤਲਬ ਲਓ ਜੀ ਇੱਥੇ ਆ ਕੇ ਹੋ ਗਈ ਸੜਕ ਖਤਮ ਅਤੇ ਵੈਸੇ ਇੱਥੇ ਤਾਂ ਕੀ ਸੀਗਾ ਹੈ ਨਾ ਦੇਖੋ ਇੱਥੇ ਆ ਕੇ ਸੜਕ ਲੁਕ ਗਈ ਲਗਭਗ ਹੈ ਨਾ ਅਤੇ ਅੱਗੇ ਤਾਂ ਸੜਕ ਖਤਮ ਆ ਅਤੇ ਆਹ ਰਾਹ ਜਾਂਦਾ ਗਾ ਮਕਰੋੜ ਸਾਹਿਬ ਨੂੰ ਮਤਲਬ ਫੂਲ ਦੇ ਪਿੰਡ ਗਣੀ ਜਾਂਦਾ ਗਾ ਇੱਧਰ ਤਮਤਾਨ ਸਾਹਿਬ ਰਹਿ ਜਾਂਦਾ ਗਾ ਅਤੇ ਉੱਧਰ ਪਾਣੀ ਹੀ ਪਾਣੀ ਹੋਇਆ ਪਿਆ ਬਾਕੀ ਆਹ ਘਰ ਦਿਖਾ ਦੇ ਆਹ ਹੈ ਨਾ ਅਸੀਂ ਘਰ ਵਾਲੇ ਤਾਂ ਮੈਨੂੰ ਲੱਗਦਾ ਬਾਗੀ ਇੱਥੋਂ ਅਤੇ ਇੱਧਰ ਦਿਖਾਈ ਮੂਨਕ ਵਾਲੀ ਸਾਈਡ ਇੱਧਰ ਟਹਾਣੀ ਵਾਲੀ ਸਾਈਡ ਆਹ ਦੇਖੋ ਯਾਰ ਬਾਕੀ ਕਿੰਨਾ ਬੁਰਾ ਹਾਲ ਆਉਣ ਲੱਗ ਰਿਹਾ ਪਾਣੀ ਹੈ ਨਾ ਆਹ ਹਾਲਾਤ ਨੇ ਅਤੇ ਇੱਥੋਂ ਇਹ ਵੀ ਪਤਾ ਲੱਗਦਾ ਜਿਹੜਾ ਕਦੇ ਖੁਸ਼ਹਾਲ ਹੁੰਦਾ ਨਾ ਉਹਦੇ ਦੁੱਖ ਕਦੋਂ ਵੀ ਆ ਸਕਦੇ ਹੈ ਨਾ ਹੁਣ ਚੰਗਾ ਭਲਾ ਪੰਜਾਬ ਦੇ ਕਿੰਨੇ ਸੋਹਣੇ ਗਾਣੇ ਚੱਲ ਰਹੇ ਸੀ ਪੰਜਾਬ ਦੇ ਉੱਪਰ ਹੱਸਦੇ ਹੀ ਰਹਿੰਦੇ ਹਾਂ ਸਵਰਗਾਂ ਵਿੱਚ ਪੰਜਾਬ ਨਹੀਂ ਆਉਣਾ ਨਾ ਪਰ ਕੁਛ ਨਹੀਂ ਪਤਾ ਯਾਰ ਕੁਦਰਤ ਦਾ ਕੁਦਰਤ ਨਾਲ ਖਿਲਵਾੜ ਨਾ ਕਰੋ ਕਰਦੇ ਤਾਂ ਹੋਰ ਨੇ ਸਾਇੰਟਿਸਟ ਆਪਣੇ ਵਾਲਿਆਂ ਨੂੰ ਕਿੱਥੇ ਪਤਾ ਭੋਲੇ ਲੋਕਾਂ ਨੂੰ ਅਤੇ ਮਾਰ ਆਪਣੇ ਵਰਗਿਆਂ ਦੇ ਪੈ ਜਾਂਦੀ ਆ ਆਹ ਦੇਖੋ ਵੱਟਾਂ ਪੂਚੀਆਂ ਜੀਰੀਆਂ ਲਾਈਆਂ ਸਾਰਾ ਕੁਛ ਗਿਆ ਹੜ ਗਿਆ ਹੈ ਨਾ ਕਿੰਨੇ ਘਰ ਰੁਲ ਗਏ ਸਾਡੇ ਵੀ ਕਈ ਰਿਸ਼ਤੇਦਾਰਾਂ ਗਣੀ ਪਾਣੀ ਆਇਆ ਗਾ ਇੱਧਰ ਆਪਣਾ ਪਟਿਆਲਾ ਸਾਈਡ ਹੈ ਨਾ ਪਰ ਕੀ ਕਰ ਸਕਦੇ ਹੁਣ ਇਹ ਰੱਬ ਦੇ ਰੰਗ ਨੇਗੇ ਤਾਂ ਰੱਬ ਅੱਗੇ ਕਿਸੇ ਦੀ ਨਹੀਂ ਚੱਲਦੀ
ਹਮੇਸ਼ਾ ਡਰ ਕੇ ਰਹੋ, ਸਿੱਖੋ ਚੀਜ਼ਾਂ ਤੋਂ ਸਿੱਖੋ। ਅਤੇ ਹੁਣ ਜੇ ਪਹਿਲਾਂ ਹਰਿਆਣਾ ਸਰਕਾਰ ਨੇ ਉੱਥੇ ਬੋਰੀਆਂ ਲਵਾਈਆਂ ਹੁੰਦੀਆਂ ਮਕਰੋੜ ਸਾਹਿਬ ਵਾਲੇ 'ਤੇ ਤਾਂ ਗੱਲ ਕੁਛ ਹੋਰ ਹੋਣੀ ਸੀ, ਸ਼ਾਇਦ ਨਾ ਟੁੱਟਦਾ ਅੱਗੇ ਅੱਗੇ ਪਾਣੀ ਲੰਘੀ ਜਾਂਦਾ ਹੈ ਨਾ। ਬਾਕੀ ਤੁਹਾਡੇ ਸਾਹਮਣੇ ਪਤਾ ਹੀ ਆ, ਜਦੋਂ ਚੰਗਾ ਪਾਣੀ ਚਾਹੀਦਾ, ਸਾਫ਼ ਪਾਣੀ ਚਾਹੀਦਾ ਹਰਿਆਣੇ ਨੂੰ, ਰਾਜਸਥਾਨ ਨੂੰ, ਉਦੋਂ ਗੇਟ ਖੋਲ੍ਹ ਲੈਂਦੇ ਆ ਕਿ SYL ਦਾ ਮੁੱਦਾ ਚੱਕ ਲੈਂਦੇ ਆ। ਹੁਣ ਜਦੋਂ ਪੰਜਾਬ ਹੜ੍ਹਾਂ ਦੀ ਮਾਰ ਹੇਠਾਂ ਕਿਸੇ ਨੇ ਕੋਈ ਕਿਹਾ ਵੀ ਗੇਟ ਖੋਲ੍ਹ ਲਓ, ਵੀ ਸਾਡੇ ਕਣੀ ਵੀ ਆਉਣ ਦਾ ਥੋੜ੍ਹਾ ਮੋਟਾ ਪਾਣੀ ਸੋਕ ਲਊਗਾ, ਨਾ ਜੀ, ਇੱਥੇ ਹਰ ਕੋਈ ਆਪਦਾ ਚੰਗਾ ਚਾਹੁੰਦਾ ਹੈਗਾ, ਮਾੜਾ ਆਪਦਾ ਕੋਈ ਨਹੀਂ ਚਾਹੁੰਦਾ ਹੈ ਨਾ। ਅਤੇ ਬਸ ਆਹੀ ਗਰਾਊਂਡ ਰਿਐਲਿਟੀ ਹੈਗੀ, ਅਤੇ ਆਪਾਂ ਵੀ ਕੁਛ ਸਿੱਖ ਰਹੇ ਹਾਂਗੇ ਆਹ ਚੀਜ਼ ਤੋਂ ਕਿ ਹਮੇਸ਼ਾ ਜੜ੍ਹਾਂ ਨਾ ਭੁੱਲੋ, ਕੁਦਰਤ ਨੂੰ ਨਾ ਭੁੱਲੋ। ਕੀ ਕਹਿ ਸਕਦੇ ਹਾਂਗੇ, ਬੁਰਾ ਹੀ ਹਾਲ ਹੋਇਆ ਪਿਆ। ਬਾਕੀ ਤੂੰ ਦੱਸ ਦੇ ਜੇ ਕੋਈ ਹੈਗਾ ਤੇਰਾ ਸਵਾਲ। ਯਾਰ ਆਪਾਂ ਤਾਂ ਇਹੀ ਕਹਿੰਦੇ ਹਾਂਗੇ, ਜਿੰਨੇ ਵੀ ਪਿੰਡਾਂ 'ਚ ਪਾਣੀ ਆਇਆ ਹੋਇਆ ਹੈਗਾ, ਨੇੜੇ ਤੇੜੇ ਵਾਲੇ ਨੌਜਵਾਨ ਨੇਗੇ, ਉਹ ਜਾ ਕੇ ਮਦਦ ਜ਼ਰੂਰ ਕਰਨ। ਆਪਾਂ ਇਹ ਨਹੀਂ ਕਿ ਵੀ ਆਪਾਂ ਵੀਡੀਓ ਲੱਗ ਜਾਂਦੇ ਹਾਂ ਬਣਾਉਣ, ਠੀਕ ਹੈ, ਮਦਦ ਕਰੋ ਉਹਨਾਂ ਦੀ ਜ਼ਰੂਰ। ਵੀ ਦੁੱਧ ਦੀ ਸੇਵਾ ਕਰ ਸਕਦੇ ਹੋ, ਦੁੱਧ ਦੀ ਕਰੋ, ਪਾਣੀ ਦੀ ਕਰ ਸਕਦੇ ਹੋ, ਪਾਣੀ ਦੀ ਕਰੋ, ਰੋਟੀ ਦੀ ਕਰ ਸਕਦਾ ਕੋਈ, ਰੋਟੀ ਦੀ ਕਰੋ ਬਾਈ, ਵੱਧ ਤੋਂ ਵੱਧ। ਆਪਾਂ ਤਾਂ ਇਹੀ ਹੱਥ ਬੰਨ ਕੇ ਸੁਣੋ, ਜਿੰਨਾ ਹੋ ਸਕਦਾ ਯਾਰ ਉਨੀ ਕਰੋ ਸਹਾਇਤਾ, ਹੈ ਨਾ, ਕਰੋ ਯਾਰ ਬਾਈ ਲੋਕਾਂ ਨੂੰ ਸਪੋਰਟ। ਜਿੰਨੇ ਗਰੀਬ ਨੇਗੇ, ਗਰੀਬਾਂ ਦੇ ਘਰ ਡੁੱਬ ਰਹੇ ਨੇ, ਉਹਨਾਂ ਨੂੰ, ਗਰੀਬਾਂ ਨੂੰ ਘਰੋਂ ਚੱਕੋ ਬਾਈ, ਸਮਾਨ ਚੁਕਾ ਦਿਓ ਉਹਨਾਂ ਦਾ, ਕੋਠਿਆਂ ਦੇ ਜਾੜ ਦਿਓ ਯਾਰ, ਹੈ ਨਾ, ਕੋਠਿਆਂ ਦੇ ਕਿਸੇ ਕੋਲ ਵਾਧੂ ਪੌਦਾ ਗੀ, ਪਨੀਰੀ ਆ ਗਈ, ਉਹ ਦੇ ਦਿਓ। ਅਤੇ ਕਈ ਬਿਜ਼ਨਸ ਵਾਲੇ ਬੰਦੇ ਵੀ ਹੁੰਦੇ ਹੈਗੇ ਇਹਦੇ ਟਾਈਮ ਦੇ ਵਿੱਚ, ਅਤੇ ਤੁਹਾਨੂੰ ਉਹ ਵੀ ਸੁਣਿਆ ਹੋਣਾ ਰਣਜੀਤ ਬਾਬੇ ਦਾ, ਕਿ ਜਦੋਂ ਦੂਜੀਆਂ ਸਟੇਟਾਂ 'ਚ ਹੜ੍ਹ ਆਉਂਦੇ ਨੇ ਉੱਥੇ ਰੇਡ ਚੱਕ ਦਿੰਦੇ ਨੇ, ਪਰ ਆਪਣੇ ਇੱਥੇ ਲੰਗਰ ਲੱਗਦੇ ਨੇ, ਤਾਂ ਉਹ ਵਾਲਾ ਕੰਮ ਕਰੋ। ਦੁਕਾਨਦਾਰ ਵੀ ਨੇ ਜਿਹੜੇ, ਚਲੋ ਬਿਜ਼ਨਸ ਵਾਲੇ ਤਾਂ ਹੁੰਦੀ ਨੇ ਬੰਦੇ, ਪਰ ਰੇਟ ਨੂੰ ਵਧਾਓ ਨਾ, ਰੇਟ ਘਟਾਓ ਵੀ ਨਾ, ਚਲੋ ਤੁਹਾਡੀ ਮਰਜ਼ੀ ਆ, ਪਰ ਉਹਨਾਂ ਕੀ ਰੱਖੋ। ਹਾਂ, ਜਿਹੜੇ ਦੁਕਾਨਾਂ ਵਾਲੇ ਨੇ ਉਹ ਰੇਟ ਵਧਾਉਣ ਲੱਗ ਰਹੇ ਨੇ, ਆਪਾਂ ਵੀ ਜਿਹੜਾ ਵੀ ਸਮਾਨ ਲੈਂਦੇ ਹਾਂ ਵਧਾ ਰੱਖਿਆ ਇਹਨਾਂ ਨੇ ਰੇਟ, ਇਹ ਰੇਟ ਘਟਾਓ ਬਾਈ, ਜਿੰਨਾ ਵੀ ਪਹਿਲਾਂ ਹੈਗਾ ਸੀਗਾ ਉਹ ਵੀ ਘਟਾ ਦਿਓ, ਵੱਧ ਤੋਂ ਵੱਧ ਘਟਾ ਦਿਓ, ਇਹੀ ਉਹ ਕਰ ਲਓ ਬਾਈ, ਸਪੋਰਟ ਕਰ ਦਿਓ ਯਾਰ। ਇੰਨੀ ਹੁਣ ਤਾਂ ਮਾੜਾ ਟਾਈਮ ਹੈ ਬਾਈ ਯਾਰ, ਮਾੜੇ ਟਾਈਮ 'ਚ ਸਪੋਰਟ ਕਰਨੀ ਜ਼ਰੂਰੀ ਹੈਗੀ, ਠੀਕ ਹੈ ਨਾ। ਇਹ ਰੇਟ ਵਧਾਉਂਦੇ ਹੋ ਜਿਹੜਾ, ਤੁਹਾਡੇ ਵਾਸਤੇ ਬਹੁਤ ਵੱਡੀ ਗਲਤ ਗੱਲ ਹੈਗੀ ਇਹ, ਇਹ ਗਰੀਬਾਂ ਨੂੰ ਆਪਾਂ ਵੰਡਦੇ ਹਾਂ ਯਾਰ, ਆਪਾਂ ਕਿਹੜਾ ਆਪ ਖਾਣਾ ਹੈਗਾ, ਇਹ ਸਮਝਦੇ ਤੁਸੀਂ ਗੱਲ ਨਾ। ਬਾਕੀ ਸਹਾਇਤਾ ਕਰੋ ਯਾਰ ਹਰ ਇੱਕ ਦੀ, ਪਟਿਆਲਾ, ਸੰਗਰੂਰ, ਕੀ ਹਰਿਆਣਾ, ਰਾਜਸਥਾਨ, ਚਲੋ ਜਿਹਦੀ, ਚਲੋ ਤੁਹਾਨੂੰ ਪਤਾ ਲੀਡਰਾਂ ਦੀ ਰਾਜਨੀਤੀ ਵਾਲੀ ਸੋਚ ਹੁੰਦੀ ਆ, ਕੁਛ ਮਰਜ਼ੀ ਆ, ਪਰ ਲੋਕ ਆਪਣੇ ਵਰਗੀ ਹੁੰਦੇ ਆ, ਤਾਂ ਸਹਾਇਤਾ ਕਰੋ। ਹੁਣ ਸਾਡੇ ਇੱਥੇ ਲੱਗੇ ਪਏ ਨੇ ਹਰਿਆਣੇ ਨੂੰ ਬਚਾਉਣ ਨੂੰ, ਬੋਰੀਆਂ ਲਾ ਰਹੇ ਨੇ ਉੱਥੇ ਮੂਣਕ ਵਾਲੇ, ਵੀ ਇੱਧਰ ਨੂੰ ਪਾਣੀ ਹੋਰ ਨਾ ਜਾਵੇ, ਤਾਂ ਮੈਂ ਸਹਿਮੀ ਹਾਂ ਹਰ ਇੱਕ ਦੀ ਸਹਾਇਤਾ ਕਰੋ। ਸਾਰੇ ਪੰਜਾਬ 'ਚ ਹੀ ਆਪਾਂ ਨੂੰ, ਸਾਰੇ ਪੰਜਾਬ ਦਾ ਡਰ ਹੈ ਬਾਈ, ਸਾਰੇ ਪੰਜਾਬ 'ਚ ਲੱਗ ਰਿਹਾ ਪਾਣੀ, ਪੰਜਾਬ 'ਚ ਤਾਂ ਆਏ ਗਿਆ ਯਾਰ, ਹੁਣ ਦੂਜਿਆਂ ਨੂੰ ਬਚਾ ਲਓ ਜੇ ਬਚਾਇਆ ਜਾਂਦਾ। ਅੱਗੇ ਜਾਂਦੇ ਸੀ ਅਸੀਂ, ਅਤੇ ਕਹਿੰਦਾ ਅੱਗੇ ਚੱਲ ਕੇ ਆਉਣਾ, ਪਰ ਅੱਗੇ ਦਾ ਪਾਣੀ ਹੀ ਬਹੁਤ ਹੈਗਾ ਅਤੇ ਜਾਇਆ ਨਹੀਂ ਜਾਂਦਾ, ਹੈ ਨਾ। ਅਤੇ ਉੱਧਰ ਤਾਂ ਕੋਠੀ ਵੀ ਡੁੱਬੇ ਪਏ ਨੇ, ਅੱਧੇ ਅੱਧੇ ਘਰ ਹੈਗੇ ਯਾਰ, ਬਾਕੀ ਉਹ ਸਾਹਮਣੇ ਘਰ ਹੈਗਾ ਹੈ ਨਾ, ਅਤੇ ਉਹ ਵੀ ਲਗਭਗ ਅੱਧਾ ਘਰ ਦੇਖ ਰਿਹਾ ਪਹਿਲਾਂ ਹੁੰਦਾ ਜਿਹੜਾ ਫਲੋਰ ਜਿਹਾ, ਬਾਕੀ ਇੱਧਰ ਸਾਹਮਣੇ ਪਾਣੀ ਹੀ ਪਾਣੀ, ਇੱਧਰ ਵੀ ਪਾਣੀ ਹੀ ਪਾਣੀ, ਹੈ ਨਾ, ਅਤੇ ਵੱਟਾਂ ਵੁੱਟਾਂ ਜਿਹੀਆਂ ਲੁਕੀਆਂ ਪਈਆਂ ਨੇ, ਦੇਖੋ ਬਈ ਪਾਣੀ ਪਾਣੀ ਹੋਇਆ ਪਿਆ। ਅਤੇ ਇੱਧਰ ਆ ਬਾਈ ਦੀ ਜੀਰੀ ਸੀ ਹੈ ਨਾ, ਅਤੇ ਅੱਗੇ ਖੀਰ ਸੀ, ਕਿੰਨੇ ਕਿੱਲੇ ਡੁੱਬ ਗਏ ਬਈ, 25 ਕਿੱਲੇ ਡੁੱਬ ਗਏ ਬਾਈ ਦੇ, ਅਤੇ 3-4 ਕਿੱਲੇ ਲਾਉਣ ਵਾਲੇ ਰਹਿੰਦੇ ਸੀ ਬਾਈ ਦੇ, ਹੈ ਨਾ। ਅਤੇ ਹੁਣ ਪੌਦ ਪਾਦਾ ਬਾਈ ਕਿਵੇਂ ਕਰੋਗੇ, ਪਤਾ ਨਹੀਂ, ਜੇ ਆ ਜੇ ਮਿਲ ਗਈ ਫਿਰ ਫਿਰ ਵੀ ਲਾਉਂਦੇ ਘਾ। ਅੱਛਾ ਬਾਈ ਕਹਿੰਦਾ ਹੁਣ ਤਾਂ ਮਾਣੀ ਮਰ ਗਿਆ ਅਤੇ ਲਾਉਂਦੇ ਨਹੀਂ, ਹੈ ਨਾ। ਦੇਖੋ ਯਾਰ ਬੁਰਾ ਹੀ ਹਾਲ ਹੋਇਆ, ਕੱਲ੍ਹ ਆਇਆ ਇੱਧਰ ਪਾਣੀ, ਮਤਲਬ